ਇਹ ਮੀਂਹ ਵਗੈਰਾ 'ਚ ਵੀ ਨਹੀਂ ਖਰਾਬ ਹੁੰਦੀਆਂ ਹੈਗੀਆਂ। ਕਿੱਡਾ ਸੋਹਣਾ ਲਿਖਿਆ ਹੋਇਆ। ਕਿੱਡਾ ਸੋਹਣਾ ਆਰਟ ਵਰਕ ਕੀਤਾ ਹੈ। See? A mother with a baby, a dog, ਇਹ flowers ਨੇ, ਫਿਰ ਅੱਗੇ dog। See ਕਿੰਨਾ ਸੋਹਣਾ ਆਰਟ ਵਰਕ ਹੈ। Oh my God। ਮੈਨੂੰ ਪਿੰਡ ਚੇਤੇ ਆਉਂਦਾ ਇੰਡੀਆ, ਬਟ ਇੱਥੇ ਵੀ ਕਿੱਡਾ ਸੋਹਣਾ ਹੈ ਨਾ ਰਹਿਣ ਨੂੰ। ਸਾਡੇ ਇੱਥੇ ਇੰਨਾ ਇਹ ਸਿਟੀ ਟਾਈਪ ਨਹੀਂ, ਇਹ ਵੀ ਇੱਕ ਪਿੰਡ ਦੀ ਤਰ੍ਹਾਂ ਹੀ ਹੈ ਜਿੱਥੇ ਅਸੀਂ ਰਹਿੰਦੇ ਹਾਂ। ਇੰਨਾ ਕਰਾਊਡਡ ਨਹੀਂ ਹੈਗਾ। ਮੇ ਬੀ 15-20% ਪੰਜਾਬੀ ਨੇ, ਬਾਕੀ ਗੋਰੇ ਸਾਰੇ। ਸੀ ਆਲਮੋਸਟ ਖਤਮ ਹੋਣ ਵਾਲਾ ਹੈ। ਟੂਰਿਸਟ ਏਰੀਆ। ਵੈਰੀ ਨਾਈਸ। ਲੁੱਕ ਐਟ ਦਿਸ। ਲਾਸਟ ਵਿੱਚ ਕਿੱਡੀ ਸੋਹਣੀ ਪੇਂਟਿੰਗ ਹੈ। Pretty. Very nice, beautiful। ਥੋੜੀ ਫੇਰ ਚੀਫ। ਇਹ ਜਿਹੜਾ ਮਾਊਂਟੇਨ ਇੰਨਾ ਪੋਪੂਲਰ ਹੈ ਹਾਈਕ ਵਗੈਰਾ ਲਈ, ਕਲਾਈਮਿੰਗ ਲਈ। ਸੀ ਨਾਲੇ ਤੁਹਾਡਾ